शुरू अल्लाह के नाम से जो बड़ा मेहरबान नहायत रहम करने वाला है। दोस्तों बुजुर्गों, आप देख रहे हैं अपना यूट्यूब चैनल एंड फेसबुक पेज बिजनेस स्टॉक्स ऑफिशियल। मैं हूं आपका मेज़बान एजी अज़र खान। मेरी तरफ सभी भाइयों और बुजुर्गों को अस्सलाम वालेकुम व रहमतुल्लाहि व बरकातुहु। तो आज मैं इस वक्त मौजूद हूँ भाई मोहम्मद अफजल साहब के डेरे पर, जो कि हरनाला का इलाका है। इधर बछड़ों के हवाले से मालूमात लेकर दूंगा। माशाल्लाह छोटे बछड़े लेकर आते हैं तो भाइयों के लिए लेकर आते हैं तो बिल्कुल मुनासिब कीमत लेकर आते हैं। अगर कोई दोस्त हज़रात इनसे जानवर परचेज़ करना चाहता है तो आए इनके पास। माशाल्लाह नहायत ही खूबसूरत बछड़े दस्तियाब हैं। चलते हैं भाई अफजल साहब के पास। आज तारीख है 14 जुलाई 2022 बरोज़ जुमेरात। अस्सलाम वालेकुम। वालेकुम अस्सलाम भाई अफजल साहब, की हाल है? शुक्र अल्लाह पाक की रहमत करम है, तबीयत से ठीक है जी, अल्लाह पाक का एहसान है। माशाल्लाह ईद तो बाद साड़ी पहली वीडियो है जी जी। ते जरा पहले नाम दस लो और एड्रेस अच्छे तरीके से दसो और नंबर। फ्रॉम उकाड़ा। हाँ जी, उकाड़ा नाल ही पिंड 10 वनार है, जीटी रोड तो 8 किलोमीटर मुल्तान रोड से लाहौर रोड है। अच्छा सर। ते जेड़ा मोटरवे जेड़ा 30 किलोमीटर है। हाँ जी। सब तो पहले मैं सब भाइयों नु ईद मुबारक आखना। गुजरी हुई जो गुजर चुकी है। हाँ जी। ते अल्लाह पाक जेड़े बराने मुल्क मेरे दोस्त भाई दोस्त ने उन्हां दे मुश्किलात आसान करे, आमीन। उन्हां नु सेहत तंदुरुस्ती देवे, आमीन। ते सानू भी अल्लाह पाक सही काम नेक नीयत नाल जेड़ी शाय विखावीए उवे गल्लां दी तौफीक अता फरमाईए, आमीन। ओदी तो अज जेड़ी नसीबां वच थोड़ी बहुत ही लभदी रहनी है। लभदी रहनी बेशक। बिल्कुल ये अज आण तुहानू पता ईद दी वजह तों माल जरा शार्ट है। अच्छा। अज 19 बच्चे ने 6 बच्चियां ने। अच्छा। तकरीबन एक साइज दी ने 19 बच्चे 6 बच्चियां टोटल 25 जानवर ने। टोटल 25 लाड़ दोगे या बच्चे दस लेना चाहे या 15 विच 10 भी लेना चाहता भी दे देंगे। जे कोई 5 इकट्ठे लेना चाहे ता भी दे देंगे, जिवे मेरा भाई कोई एग्री होवे, जिवे कोई मुतमिन होके जावे। जिंदे कोल जितना बजट है फिर हर बंदे ने अपने बजट दे हिसाब नाल ही लेने ना। हां ये तो गल सही है। माशाल्लाह जी बड़ी खुशी हुई है तोड़े को दोबारा तोड़े डेरे ते आए हैं जी जी। भाई अफजल साहब जरा 19 ਦੀ ਲਾੜ ਦਾ ਕੀ ਮੰਗੋਗੇ, 15 ਦੀ ਲਾੜ ਦਾ ਕੀ ਮੰਗੋਗੇ? ਸਾਰਿਆਂ ਦਾ ਨਾ ਅਗਰ ਕਿਰਾਇਆ ਮੇਰਾ ਵਿਦ ਡਿਲੀਵਰੀ ਹੈ ਤੇ 32000 ਰੁਪਏ, ਠੀਕ ਹੈ? ਕਿਰਾਇਆ ਤੁਹਾਡਾ? ਹਾਂ 32000 ਰੁਪਏ। 32000 ਰੁਪਏ ਤੁਸੀਂ ਲਾੜ ਦੋਗੇ? ਹਾਂ ਜਿੱਥੇ ਪੰਜਾਬ ਪੂਰੇ ਚ ਹੋਵੇ। ਪੂਰੇ ਪੰਜਾਬ ਵਿੱਚ? ਹਾਂ। ਮਾਸ਼ਾ ਕਿਰਾਇਆ ਭਾਈਆਂ ਦਾ ਹੋਵੇ ਤਾਂ 30000 ਰੁਪਏ। ਜੇ ਕਿਰਾਇਆ ਭਰਾਵਾਂ ਦਾ? ਹਾਂ 30000। ਫਿਰ 30000 ਰੁਪਏ ਸਾਬ ਤੇ। ਬਲਕਿ ਇਹਨਾਂ ਨੂੰ ਵੈਕਸੀਨ ਨੇਟਨ ਨੇ ਵੈਕਸੀਨ ਹੋਇਆ ਨੇ ਕੋਈ ਸੇ ਵੀ ਬਿਮਾਰੀ ਦਾ ਇਹ ਉਹ 8 ਦਿਨ ਦੀ ਆਪਣੀ ਗਾਰੰਟੀ। नहीं ना बाज दफा इंज हो जाती है भाई अफजल साहब, गल का गुस्सा नहीं करना। साढ़े वीर जे भरा जे तुसी वैक्सीन ला दें जे जी जी, ਤੁਸੀਂ ਤਾਂ ਆਪਣਾ ਮਾਸ਼ਾਅੱਲਾ ਸੱਲੀ ਕਰਕੇ ਦਿੰਦੇ ਜੇ ਜੀ ਜੀ, ਨਾਲੇ ਇੱਥੋਂ ਤੱਕ ਜਾਨਵਰ ਚੁਣ ਕੇ ਲੈਂਦੇ ਜੇ ਜੀ ਜੀ, ਇਸ ਚੀਜ਼ ਦੀ ਮੈਨੂੰ ਪਤਾ ਹੈ ਜੀ ਜੀ। ਤੁਹਾਡੀ ਕੋਸ਼ਿਸ਼ ਇਹ ਹੁੰਦੀ ਕਿ ਮੈਂ ਆਨਲਾਈਨ ਜਾਨਵਰ ਸੇਲ ਕਰਨਾ ਕਿ ਮੇਰੀ ਫੈਮਿਲੀ ਹੈ, ਏਜੀ ਦੀ ਫੈਮਿਲੀ ਹੈ ਤੇ ਮੇਰੀ ਫੈਮਿਲੀ ਹੈ। ਜਿਹੜਾ ਬੰਦਾ ਆਨਲਾਈਨ ਕੰਮ ਕਰਦਾ ਹੈ ਨਾ, ਹਾਂਜੀ, ਸਾਫ ਸੁਥਰਾ ਕਰੇਗਾ ਤਾਂ ਕਾਮਯਾਬ ਹੋਵੇਗਾ ਜੀ। ਹੈ ਇਹ ਨਹੀਂ ਸਿਰਫ ਡੰਗਰਾਂ ਦਾ ਵਪਾਰ ਨਹੀਂ, ਨੌਲੇਜ ਵੀ ਹੈ, ਪਤਾ ਵੀ ਹੈ, ਸਭ ਕੁਝ ਹੈ। ਸਿਰਫ ਇਹ ਲਾਟ ਨਹੀਂ ਵੇਚਣੀ, ਆਪਾਂ 10 ਸਾਲ ਹੋਰ ਵੀ ਕੰਮ ਕਰਨਾ ਹੈ। ਹਾਂਜੀ, ਜੇ ਸਾਫ ਸੁਥਰਾ ਕੰਮ ਕਰਾਂਗੇ ਤਾਂ ਹੋਣਗੇ। ਹਾਂਜੀ। ਹੁਣ ਜੀ ਬਿਮਾਰੀ ਆਈ ਹੋਈ ਲੰਪੀ ਸਕਿਨ ਦੀ ਕੰਡੀਸ਼ਨ ਕੀ ਹੈ? ਹਾਂਜੀ, ਜਿਹੜੀ ਸਾਡੇ ਕੋਲ ਆ ਰਹੀ ਹੈ ਬਿਮਾਰੀ ਦੀ ਕੰਡੀਸ਼ਨ ਉਹ ਤਕਰੀਬਨ 10% ਆ ਰਹੀ ਹੈ, ਜਿਹੜੀ 90% ਉਹ ਪਿੱਛੇ ਗੁਜ਼ਰ ਚੁੱਕੀ ਹੈ। ਉਹਦੀ ਉਹ ਨੀਅਤ ਨਹੀਂ ਹੈ, ਜਿਹੜੇ ਪਿੱਛੇ ਜਾਨਵਰ ਮਰੇ ਨੇ ਜਾਂ ਜਿਹੜੀ ਉਹਨਾਂ ਨੂੰ ਅਟੈਕ ਹੋਇਆ ਨਾ, ਉਹ ਬਿਮਾਰੀ ਇੱਥੇ ਨਹੀਂ। ਬਿਮਾਰੀ ਜਦੋਂ ਆਉਂਦੀ ਹੈ ਨਾ ਟ੍ਰਾਂਸਫਰ ਹੁੰਦੀ ਹੈ, ਉਹਦੀ ਲਿਮਿਟ ਜਿਹੜੀ ਕੁਆਲਿਟੀ ਹੈ ਨਾ ਕਮ ਹੁੰਦੀ ਜਾਂਦੀ ਹੈ। ਹਾਂਜੀ, ਉਹ ਘਟਦੀ ਜਾਂਦੀ ਹੈ। ਹਾਂਜੀ, ਤੇ ਅਸੀਂ ਉਸ ਘਟਣ ਦੇ ਬਾਵਜੂਦ ਵੀ ਅਸੀਂ ਬਿਮਾਰੀ ਦਾ ਜਾਨਵਰ ਲੈਂਦੇ ਵੀ ਨਹੀਂ, ਲੇਕਿਨ ਮੈਂ ਅਤਿਆਤਨ ਵੈਕਸੀਨ ਕਰਾ ਕੇ ਦੇਣਾ। ਅੱਛਾ, ਵੈਕਸੀਨ ਦੀ ਇਸ ਵੈਕਸੀਨ ਨਾਲ ਮਰੇ ਤੇ ਮੇਰਾ ਉਹਨਾਂ ਨੂੰ ਦੇਵਣ ਨੂੰ ਤਿਆਰ ਆ। ਅੱਛਾ, ਬਿਲਕੁਲ, ਮੈਂ ਇਹੋ ਗੱਲ ਕਰਨ ਲੱਗਿਆ ਜੀ, ਬੁਰਾ ਨਹੀਂ ਮਹਿਸੂਸ ਕਰਨਾ, ਗੱਲ ਕਰ ਰਿਹਾ ਸਾਂ। ਹੁਣ ਤੁਸੀਂ ਵੈਕਸੀਨ ਸੁਧਾ ਦਿੰਦੇ ਦੇ ਜਾਨਵਰ ਜੀ ਜੀ, ਗਾਰੰਟੀ ਵੀ ਦਿੰਦੇ ਪਏ ਜੀ, ਖੁਦਾ ਨਾ ਖਾਸਾ 100 ਵਾਰੀ ਅੱਲਾ ਨਾ ਕਰੇ ਜੀ ਜੀ, ਜਾਨਵਰ ਨੂੰ ਉਸ ਬਾਵਜੂਦ ਫਿਰ ਵੀ ਨਹੀਂ परेशान ना हो। अच्छा, 7-8 दिन रिकवर हो जाए।
ਅੱਛਾ ਉਹ ਰਿਕਵਰ ਇੱਕ ਹਫਤੇ ਦੇ ਰਿਕਵਰ ਕਿਸੇ ਦਵਾਈ ਦੀ ਵਗੈਰਾ ਜ਼ਰੂਰਤ ਨਹੀਂ ਕੋਈ ਨਹੀਂ ਜ਼ਰੂਰਤ ਪਰੇਸ਼ਾਨ ਨਿਕਲ ਵੀ ਆਵੇ ਨਾ ਦਾਣੇ ਤੇ 8 ਦਿਨ ਦੇ ਵਿੱਚ ਉਹ ਰਿਕਵਰ ਹੋ ਜਾਂਦੇ ਅੱਛਾ ਅੱਛਾ ਜੀ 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 ਠੀਕ ਹੈ ਕੋਈ ਜੀ ਮਾਸ਼ਾ ਰਿਕਵਰ ਹੋ ਜਾਂਦੇ ਉਹ 8 ਦਿਨਾਂ ਵਿੱਚ ਰਿਕਵਰ ਹੋ ਜਾਂਦੇ ਅੱਛਾ ਹੁਣ ਤੁਸੀਂ ਦੇ ਰਹੇ ਜੇ 32000 ਦੀ ਲਾਜ ਜੀ ਜੀ ਪੂਰਾ ਪੰਜਾਬ ਵਿੱਚ ਪੈਟਰੋਲ ਤੁਹਾਡਾ ਗੱਡੀ ਦਾ ਖਰਚਾ ਤੁਹਾਡਾ ਅਗਰ ਕੋਈ ਦੋਸਤ ਕਹਿੰਦਾ ਕਿ ਅਸੀਂ ਆਦੇ ਪੱਲੋ ਪਾ ਦੀ ਗੱਡੀ ਲੈਣਾ 30000 ਦੀ ਲਾਟ ਹੋ ਜਾਏ ਜੀ ਵਾਜੋ ਇਹਨਾਂ ਦਾ ਵਜ਼ਨ ਕਿੰਨਾ ਜਿਹੜੇ ਇਹ ਜਾਨਵਰ ਖੜੇ ਨੇ ਯਾਰ ਇਹ ਸਾਈਵਾਲ ਨੇ ਹਾਂ ਇਹ ਕੁਰਬਾਨੀ ਵਾਲੇ ਨੇ ਕਾਟੂ ਮੈਂ ਤਮਾਲ ਦੱਸਦੇ ਕਾਟੂ ਵੀ ਐ ਜਿਹੜੇ ਪਾਸੇ ਲਜਾਣਾ ਲੱਜ ਇਹ ਜਿਹੜੀ ਅਗਲੀ ਤੋਂ ਤੇ ਲੱਗਦੇ ਨੇ ਅੱਛਾ ਅਗਲੇ ਦਿਨੇ ਇਹ ਨਹੀਂ ਲੱਗਦੇ ਇਹ ਕਾਟੂ ਮਾਲ ਹੀ ਆ ਸਮਝ ਲੈ ਕੋਈ ਵੀ ਸਾਂਭ ਕੇ ਤੂੰ ਤਿਆਰ ਕਰਕੇ ਮੁਨਾਫਾ ਬਖਸ਼ ਕਰ ਯਾਨੀ ਕਿ ਤੂੰ ਸਲੈਟਰ ਵਾਸਤੇ ਵੀ ਕੰਮ ਕਰ ਸਕਦੇ ਹਰ ਕੰਡੀਸ਼ਨ ਵਿੱਚ ਹਰ ਕੰਡੀਸ਼ਨ ਵਿੱਚ ਕੰਮ ਤਿਆਰ ਕਰ ਸਕਦੇ ਤੁਸੀਂ ਮਾੜੇ ਕਿਉਂ ਲੱਭਦੇ ਪਿੰਡਾਂ ਥਾਵਾਂ ਤੇ ਮੈਨੂੰ ਤੁਸੀਂ ਇਹ ਦੱਸੋ ਆ ਵੇਖੋ ਨਾ ਮੈਨੂੰ ਖਤਰਾ ਕਿ ਨੇਰ ਆਵੇ ਓਡੀ ਨਾ ਜਾਣ ਉਹ ਤਾਂ ਮੁੰਡੇ ਵੀ ਇਹਨਾਂ ਤੁਹਾਨੂੰ ਪਤਾ ਮਾੜੇ ਤੇ ਨਹੀਂ ਇਹਨੇ ਐਡੇ ਵੀ ਮਾਸ਼ਾਅੱਲਾ ਸਾਫ ਸੁਥਰੇ ਨੇ ਇਹ ਮਨ ਲੋਕਾਂ ਦਾ ਬਜਟ ਕਮ ਹੁੰਦਾ ਇਹ ਜ਼ਿਆਦਾ ਰਿਕੁਆਇਰਮੈਂਟ ਹੈ ਡਿਮਾਂਡ ਇਹਨਾਂ ਜ਼ਿਆਦਾ ਆ ਰਹੀ ਹੈ ਅੱਛਾ ਜ਼ਿਆਦਾ ਇਹ ਆ ਰਹੀ ਕਿਉਂਕਿ ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਹੋ ਹਾਂ ਜੀ ਜ਼ਿਆਦਾ ਡਿਮਾਂਡ ਆ ਰਹੀ ਹੈ ਡਿਮਾਂਡ ਜ਼ਿਆਦਾ ਛੋਟੇ ਜਾਨਵਰ ਜ਼ਿਆਦਾ ਆ ਰਹੀ ਹੈ ਬਹੁਤ ਜ਼ਿਆਦਾ ਆ ਰਹੀ ਕਿਉਂਕਿ ਕਿ ਵੱਡੇ ਵੀ ਤੁਸੀਂ ਦਿੰਦੇ ਰਹੇ ਹਜੇ ਬੱਚੀਆਂ ਵੱਡੀਆਂ ਦਿੰਦੇ ਰਹੇ ਹਜੇ ਦਿੰਦੇ ਨੇ ਹੁਣ ਬੱਚੀਆਂ ਨੇ 5-6 ਬੱਚੀਆਂ ਵੀ ਛੋਟੀਆਂ ਅੰਦਰ ਬੱਚੀਆਂ ਅੱਛਾ ਅੱਛਾ ਮਾਸ਼ਾਅੱਲਾ ਜੀ ਬਾਹਰ ਵੀ ਹਨ ਬਾਕੀ ਨਾਲ ਦੇ ਬਾਹਰ ਵਿਖਾ ਦਿਓ ਅੱਛਾ ਮਾਸ਼ਾਅੱਲਾ ਜੀ ਆ ਚੈੱਕ ਕਰੋ ਜੀ ਤੇ ਕਿਰਾਇਆ ਪਾਈਦਾ ਹੋਵੇਗਾ ਅੱਜ ਅਗਰ ਦੇਖਣਾ 40-40000 ਵਾਲੇ ਵੀ ਜਾ 40-40000 ਬੇਸ਼ਕ ਕਮੋ ਬੇਸ਼ਕ ਕਰ ਕੇ ਹੁਣ ਬੱਚੇ ਨੇ ਕਿ ਬੱਚੀਆਂ ਬਾਅਦ ਉਹ ਬੱਚੇ ਅੱਛਾ ਇਹ ਲਾੜ ਦਾ ਵੱਖਰਾ ਰੇਟ ਹੈ ਉਹ ਨਾਲ ਇਕੱਠੇ ਹੀ ਆ ਅੱਛਾ ਇਕੱਠਾ ਜੀ ਬਾਹਰ ਜਾ ਰਹੇ ਜੀ ਤਸੱਲੀ ਕਰੋ ਜੀ ਬਾਹਰਲੀ ਵੀਡੀਓ ਵਿੱਚ ਤਸੱਲੀ ਕਰ ਲਓ ਮਾਸ਼ਾਅੱਲਾ ਮੇਰਾ ਫਰਜ਼ ਹੈ ਜੀ ਹਰ ਤਰ੍ਹਾਂ ਦੇ ਮਾਸ਼ਾਅੱਲਾ ਇਹ ਵੀ ਉਸੇ ਲਾੜ ਦੀ ਕੋਸ ਹੈ ਜੀ ਇਹ ਥੋੜੇ ਵੱਡੇ ਨੇ ਉਹਨਾਂ ਨਾਲ ਜਿਹੜੇ ਇਹਨਾਂ ਦਾ ਇਹਨਾਂ ਦੇ ਵਿੱਚ ਹੀ ਹੈ ਨਾ ਹਾਂ ਇਕੱਠੇ ਲਾਓ ਤੇ ਉਹਨਾਂ ਦੇ ਵਿੱਚ ਹੀ ਕੱਠੇ ਲਾਓ ਦੇ ਵਿੱਚੇ ਨੇ ਜੀ ਪੂਰੀ ਲਾੜ ਲੈਂਦੇ ਨੇ ਵੇਖਣ ਇਹ ਗੋਸ਼ਤ ਦਾ ਇਹਨਾਂ ਵਜ਼ਨ ਜ਼ਿਆਦਾ ਹੈ ਇਹਨਾਂ ਜ਼ਿਆਦਾ ਇਹਨਾਂ ਜ਼ਿਆਦਾ ਭਾਈ ਜਾਨ ਮੈਂ ਜੋ ਜੀ 10 ਲਾਓ ਤੇ ਇਹਨਾਂ ਦਾ 1000 ਤੋਂ ਵੱਧ ਕਰ ਲਓ ਉਹਨਾਂ ਦਾ 1000 ਘੱਟ ਕਰ ਲਓ ਅੱਛਾ ਅਗਰ ਜੋ ਕੋਈ 10 ਉਹ ਲੈਂਦਾ ਉਹ ਤੁਸੀਂ ਦੇਓਗੇ 32000 ਨੂੰ ਉਹ 32 ਤੇ ਆ ਇਹ 33 ਨੂੰ ਜਾਏ ਇਹ 33 ਹੋ ਜਾਏਗਾ ਅਗਰ ਕੋਈ 10 ਅਗਰ ਪੂਰੀ ਲਾੜ ਲਵੇ ਫਿਰ 32000 ਨੂੰ 32000 ਤੇ 30000 ਕਿਰਾਇਆ ਹੁੰਦਾ ਤੇ 32000 ਅੱਛਾ ਕੀਤੀ ਹੋ ਜੀ ਇੱਕ ਇੱਕ ਕਰਕੇ ਵਿਖਾ ਦੇਣਾ ਜੀ ਪ੍ਰੋਗਰਾਮ ਨੂੰ ਆ ਵੇਖ ਲਓ ਜੀ ਮਾਸ਼ਾਅੱਲਾ ਸਾਰੇ ਸਾਫ ਸੁਥਰੇ ਜਾਨਵਰ ਆ ਬੜਾ ਹੈ ਮਾਸ਼ਾਅੱਲਾ ਸਿਆਣਾ ਸਾਡਾ ਬੇਰਾ ਅੱਲਾ ਇਹਨੂੰ ਸਿਹਤ ਵਾਲੀ ਲੰਮੀ ਜ਼ਿੰਦਗੀ ਦੇਵੇ ਤਰੱਕੀਆਂ ਦੇਵੇ ਆਹ ਵਾਕੇ ਵੇਖ ਲਓ ਵਾਕੇ ਮਾਸ਼ਾਅੱਲਾ ਜਾਨਵਰ ਪਾਕ ਨੇ ਬਿਲਕੁਲ ਕੋਈ ਮਸਲਾ ਮਸਾਇਲ ਨਹੀਂ ਹੈਗਾ ਵੈਕਸੀਨ ਸ਼ੁਦਾ ਨੇ ਕਿਉਂਕਿ ਇਹਦਾ ਰਿਕਾਰਡ ਹੈ ਅਫਜ਼ਲ ਭਾਈ ਇਹ ਨਹੀਂ ਮੈਂ ਤਾਰੀਫ ਕਰਦਾ ਇਹ ਨਾ ਚੌੜਾ ਨਾ ਹੋ ਜਾਵੇ ਲਾੜੇ ਨਾ ਹੋ ਜਾਵੇ ਗੱਲ ਕਰਨ ਦਾ ਮਤਲਬ ਇਹ ਕਿ ਭਾਈ ਅਫਜ਼ਲ ਸਾਹਿਬ ਵੈਕਸੀਨ ਕਰਕੇ ਦਿੰਦਾ ਹੈ ਕਿ ਇਹ ਵਲਾਮਾ ਨਾ ਮਿਲੇ ਏਜੀ ਦੀ ਫੈਮਿਲੀ ਵੱਲੋਂ ਮੈਨੂੰ ਕਿਉਂ ਇਹ ਆਪ ਖੁਦ ਪ੍ਰਦੇਸ ਰਹੇ ਨੇ ਮੁਹੱਬਤਾਂ ਵੰਡਣ ਵਾਲੇ ਨੇ ਅੱਛਾ ਇਹ ਤਾਂ ਹੋ ਗਏ ਬੱਚੇ ਹਾਂਜੀ ਤੇ ਹੁਣ ਇੱਥੇ ਖਲੋ ਜਾ ਬੱਚੀਆਂ ਦੇ ਬੱਲੇ ਦੱਸ ਦਿਓ ਬੱਚੀਆਂ 5-6 ਅੰਦਰ ਖੜੀਆਂ ਨੇ ਨਾਲ ਏਡੀਆਂ ਹੀ ਨੇ ਏਡੀਆਂ ਹੀ ਨੇ ਹਾਂਜੀ ਤੇ ਹੁਣ ਅੰਦਰ ਚਲੀਏ ਅੰਦਰ ਕਦੇ ਅੰਦਰ ਕਦੇ ਬਾਹਰ ਸੱਲੀ ਨਾ ਮਖਾ ਦੇ ਮਾਸ਼ਾਅੱਲਾ ਜੀ ਸੱਲੀ ਕਰੋ ਜੀ ਆ ਵੇਖ ਲੋ ਮਾਲ ਹੱਟ ਹੱਟ ਕੇ ਤਸੱਲੀ ਮੈਂ ਕਰਵਾ ਰਿਹਾ ਕੋਈ ਮਸਲਾ ਮਸਾਇਲ ਨਹੀਂ ਟੈਨਸ਼ਨ ਨਹੀਂ ਲੈਣੀ 5 ਜਾਨਵਰ ਬੰਦਾ ਇਕੱਠਾ ਲਵੇ ਨਾ ਤਾਂ ਫਿਰ ਉਹਨਾਂ ਨਾਲ ਤੁਹਾਨੂੰ ਪਤਾ ਹੈ ਸਾਰਿਆਂ ਦਾ 30000 ਰੁਪਇਆ ਹੋਣਾ ਅੱਛਾ 25 ਜਾਨਵਰ ਕੋਲ ਲਵੇ ਫਿਰ ਸਾਰੇ 30 ਹਾਂ ਉਹ 30 ਫਿਰ ਲਾ ਦੋ ਪੂਰੀ ਲਾੜ ਦਾ ਯਾਰ ਵੇਖ ਸੇ ਲੱਭਦਾ ਕੀ ਹੈ 30 ਦਾਣੇ ਨਾ ਨਾ ਆਖੀ ਬੰਦਾ ਹੈ ਕਿ ਇਨਸਪੈਕਟਰ ਸੀ ਇੱਥੋਂ ਗੁਜਰਾਂ ਵਾਲੇ ਦਾ ਅੱਛਾ ਉਹਦਾ ਕਿ ਭਾਈ ਤੂੰ 30 ਦੀ ਲਾੜ ਲਾਈ ਹੋਈ ਦੱਸਾਂ ਦੇ ਹਾਂ ਹੈ ਤੋ 30000 ਤੇ ਮੈਂ 10 ਬੱਚੇ ਦੇ ਜੇ ਸੌਦਾ ਹੋ ਗਿਆ ਖਾਲੀ 30000 ਗੱਬੇ ਹੀ ਨਹੀਂ ਤੁਹਾਨੂੰ ਅੱਛਾ ਖਾਲੀ 30000 ਅਲੱਗ ਤੁਸੀਂ ਕਿੰਨੀ ਵਾਰੀ ਕਿਹਾ ਪੂਰੀ ਲਾੜ ਦੀ ਗੱਲ ਕਰਨੇ ਆਪਾਂ ਇੱਕ ਤਾਂ ਮਤਲਬ 30000 ਦੇ ਜਾਨਵਰ ਹਨ ਆਏ ਹੁਣ ਲਓ ਜੀ ਆ ਬੱਚੀਆਂ ਨੇ ਆ ਚੈੱਕ ਕਰੋ ਜੀ 3-2 ਹਾਂ ਜੀ 5 ਲਓ ਜੀ ਆ 5 ਬੱਚੀਆਂ ਦੇ ਇਹਨਾਂ ਦਾ ਕੀ ਮੰਗ ਰਹੇ ਬੱਚੀਆਂ ਦਾ ਉਹਨਾਂ ਦੇ ਵਿੱਚ ਹੀ ਹੈ 30000 ਨਹੀਂ ਸਮਝ ਲਾ ਇਹ 30000 ਨੂੰ ਹਾਂ ਉਹ ਵੀ 30000 ਨੂੰ ਕਰ ਸਕਦੇ ਸਾਰੇ 25 30000 ਰੱਖੋ 30000 ਹੋ ਗਏ ਪੱਕੀ ਗਾਰੰਟੀ ਕਿਰਾਇਆ ਸਾਈਆਂ ਦਾ 30000 ਨੂੰ ਪੱਕੀ ਗੱਲ ਹੈ ਪੱਕੀ ਗੱਲ ਫੇਰ ਫਿਰਨਾ ਨਹੀਂ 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 ਫਿਰਦੇ ਜੋ ਕਹੂੰਗਾ ਸੱਚ ਕਹੂੰਗਾ ਸੱਚ ਕੇ ਸਵਾ ਕੁਛ ਨਹੀਂ ਇਹਨਾਂ ਨੂੰ ਕੋਈ ਮਸਲਾ ਮਸਾਇਲ ਨਹੀਂ ਇਹ ਕਿੰਨੀ ਦੇਰ ਤੱਕ ਕਰਾਸ ਹੋ ਸਕਦੀਆਂ ਨੇ ਇਹ 6 ਮਹੀਨੇ ਦੇ ਗਰੋਥ ਜਲਦੀ ਕਰਦੀਆਂ ਨੇ ਲੋਕੀ ਕਹਿੰਦੇ ਨੇ ਕਿ ਅਫਜ਼ਲ ਭਾਈ ਝੂਠ ਮਾਰਦੇ ਨੇ ਮੋੜ ਜਿਹੜਾ ਮਾਲ ਹੁੰਦਾ ਪਿਆ ਨੈਟ ਸਾਹਮਣੇ ਜਿਹੜੇ ਬੰਦੇ ਪਰਚੇਜ਼ ਕਰ ਗਏ ਨੇ ਮੇਰੇ ਕੋਲ ਪੂਰੀ ਲਿਸਟ ਪਈ ਵੇਖ ਲਵਣ ਅੱਛਾ ਵੀ ਮੇਰਾ ਮਾਲ ਕਿਵੇਂ ਗਰੋਥ ਕਰ ਰਿਹਾ ਹੈ ਅੱਛਾ ਬੰਦੇ ਨੂੰ ਡਾਊਟ ਹੋਵੇ ਜਿੱਥੋਂ ਸੀ ਲਵੇ ਉੱਥੋਂ ਦਾ ਮੈਂ ਨੰਬਰ ਦਿਆਂਗਾ ਆਪਣਾ ਚੈੱਕ ਸੱਲੀ ਕਰ ਲਵਾਂ ਕਿਉਂਕਿ ਜਿਹੜਾ ਮਾਲ ਮੇਰੇ ਕੋਲ ਖਰੀਦਾ ਹਰ ਬੰਦੇ ਮੇਰੇ ਕੋਲ ਰਿਕਾਰਡ ਪੂਰਾ ਹੁੰਦਾ ਹੈ ਪੱਕੀ ਗੱਲ ਹੈ ਹਾਂਜੀ ਤੁਸੀਂ ਉਹ ਲਿਖਿਆ ਹੁੰਦਾ ਲਿਖਿਆ ਹੁੰਦਾ ਡਾਇਰੀ ਲਿਖਿਆ ਹੁੰਦਾ ਨਾ ਸਭ ਕੁਝ ਮਾਸ਼ਾਅੱਲਾ ਜੀ ਡਾਇਰੀ ਲਿਖਿਆ ਹੁੰਦਾ ਸਭ ਕੁਝ ਦਾ ਰਿਕਾਰਡ ਹੈ ਨਾ ਕੋਈ ਬੰਦਾ ਹੁਣ ਲੈਣੇ ਨਾਲ ਸੌਦਾ ਕਰ ਸਕਦਾ ਹੈ ਮੈਂ ਹੁਣ ਅਗਲੇ ਸਵਾਲ ਕਰਨਾ ਜੀ ਜੀ ਮਤਲਬ ਗੱਲ ਕਰਨ ਦਾ ਹੁਣ ਇਹ ਤੁਹਾਡੇ ਨੇ ਪੂਰੀ ਲਾੜ ਦਾ ਸੌਦਾ ਹੋ ਜਾਂਦਾ ਹਾਂਜੀ ਆਇਆ ਕਿ ਬਿਆਨਾ ਲਵੋਗੇ ਜਾਂ ਫਿਰ ਸਾਰੇ ਪੈਸੇ ਇਕੱਠੇ ਲਵੋ ਦੋਸਤਾਂ ਨੂੰ ਪਤਾ ਹੀ ਹੈ ਨਹੀਂ ਮਜ਼ੀਦ ਦੱਸ ਜਿਹੜਾ ਵੀ ਆਪਣੇ ਨਾਲ ਸੌਦਾ ਕਰਦਾ ਹੈ ਨਾ ਉਹ ਤਕਰੀਬਨ 1 ਸਾਲ ਤੋਂ ਵੀਡੀਓ ਵਾਚ ਕਰਦਾ ਪਿਆ
ਕਰਦਾ ਨਿਜ਼ਾਮ ਵੇਖਦਾ ਪਿਆ ਨਹੀਂ ਕੋਈ ਨਵਾਂ ਇਹ ਤਾਂ ਹੁਣ ਇਹਨਾਂ ਬੇਰਾ ਹੁਣ 30 ਡੰਗਰਾ ਸੌਦਾ ਕਰਦਾ 6-7 ਲੱਖ ਦਾ ਉਹ ਆਖੇ ਵੀ 10,000 ਗੱਲਣਾ 20,000 ਗੱਲਣਾ ਬਾਕੀ ਪੈਸੇ ਉੱਥੇ ਆ ਕੇ ਲੈ ਲੈਣੇ ਐਵੇਂ ਨਹੀਂ ਹੁੰਦਾ ਨਹੀਂ ਜਿਵੇਂ ਕਿ ਤੁਸੀਂ ਕਹਿ ਰਹੇ ਹੋ ਮੇਰੇ ਨਾਲ ਕੰਮ ਗੱਲਬਾਤ ਕਰਦਾ ਹੈ ਨਾ ਉਸ ਨੂੰ ਸਾਡੀ ਵੀ ਨੌਲੇਜ ਜਿੱਡਾ ਸਾਡੇ ਸਾਹ ਫਿਰ ਹੁੰਦਾ ਨਾ ਕਿ ਦੇ ਤੈਅ ਹੋ ਜਾਂਦਾ याद रखें इस वीडियो तक इंतजार करें तो इजाजत दीजिए अपने भाई अजीत खान को अस्सलाम वालेकुम रहमतुल्लाह व बरकात।